ਫਰਿੱਜ ਨੂੰ ਦੇ ਵਿੱਚ ਵਿਆਹ ਆਏ ਆ, ਵਿਆਹ ਦੇ ਵਿੱਚ ਕਿਤੇ ਜੁਰਮਾਨਾ ਹੀ ਨਾ ਪਵਾ ਕੇ ਬਹਿ ਜਾਓ। ਆਪਦਾ ਬਜਟ ਹੋਵੇ ਤੁਹਾਡਾ $50,000 ਦਾ ਤੇ 60,000 ਭਰਨਾ ਪੈ ਜੇ, ਕਿਉਂਕਿ ਨਵੀਂ-ਨਵੀਂ ਖਬਰ ਆਈ ਆ ਵੀ ਭਾਈ ਜਾਗੋ ਵੇਲੇ ਕਈ ਕੋਈ ਡੀਜੇ-ਡੂਜੇ ਲਾ ਲੈਂਦੇ ਆ ਤੇ ਜੇ ਗਵਾਂਢੀ-ਗਵੂੰਢੀ ਨੇ ਸ਼ਿਕਾਇਤ ਕਰਤੀ ਨਾ ਵੀ ਇਹ ਰੌਲਾ ਰੱਪਾ ਬੜਾ ਚੱਲੀ ਜਾਂਦਾ, ਇਹ ਡੀਜੇ-ਡੂਜੇ ਖੜਕਾਈ ਜਾਂਦੇ ਆ, ਤਾਂ 10,000 ਤੱਕ ਤਾਂ ਮੈਂ ਕੰਨੀ ਸੁਣਿਆ ਜੀ ਕਿਸੇ ਬੰਦੇ ਨੂੰ ਪੈ ਗਿਆ ਸੀਗਾ ਜੁਰਮਾਨਾ, ਤੇ ਵਿੱਚੇ ਡੀਜੇ ਵਾਲਾ ਰਗੜਿਆ ਗਿਆ ਸੀਗਾ। ਤੇ ਹੁਣ ਇਹ ਪਹਿਲਾਂ ਦੀ ਖਬਰ ਹੈ ਜੀ ਇਹ। ਪਰ ਹੁਣ ਨਵੀਂ ਅਪਡੇਸ਼ਨ ਦੇਤੀ ਹੈਗੀ ਹੈ ਮਡੇਰਾ ਕਾਉਂਟੀ ਨੇ। ਉਹ ਕਹਿੰਦੇ ਵੀ ਜਿਹੜੇ ਸ਼ੋਰ ਸ਼ਰਾਬਾ ਕਰਨਗੇ ਰਾਤ ਨੂੰ, ਬਹੁਤ ਜ਼ਿਆਦਾ ਕੰਪਲੇਂਟਾਂ ਆ ਗਈਆਂ ਭਾਈ, ਕੋਈ ਡੀਜੇ ਲਾਈ ਫਿਰਦਾ, ਕੋਈ ਨੱਚੀ ਜਾਂਦਾ, ਕੋਈ ਟੱਪੀ ਜਾਂਦਾ, ਤੇ ਹੁਣ ਇਦੋਂ ਵੀ ਜ਼ਿਆਦਾ ਜੁਰਮਾਨੇ ਵਧਾ ਦਾਂਗੇ। ਇਹ ਹੁਣ ਭਈ ਇਹ ਜਿਹੜੇ ਵਿਆਹ ਵੂਹ ਵਾਲੇ ਹੈਗੇ ਚਲੋ ਉਹ ਤਾਂ ਸੁਣ ਲੈਣਗੇ, ਪਰ ਜਿਹੜੇ ਦੂਜੇ ਲੋਕ ਆ, ਜਿਹੜੇ ਦੂਜੀਆਂ ਪਾਰਟੀਆਂ ਕਰਦੇ ਆ, ਫਿਰ ਉਹਨਾਂ ਦਾ ਕੀ ਬਣੂਗਾ ਜੀ? USA ਕਿਸੇ ਵੀ ਤਰ੍ਹਾਂ ਦੇ ਟਰੱਕ ਪਰਮਿਟਸ ਲਈ GST ਟਰੱਕ ਪਰਮਿਟਸ ਨੂੰ ਕੰਟੈਕਟ ਕਰੋ 5593897772। ਹੁਣ ਆਪਾਂ ਖਬਰ ਤੇ ਸਾਂਝ ਪਾ ਲੈਨੇ ਆ ਜੀ। ਡਾਕਟਰ ਸਾਹਿਬ, ਮਡੇਰਾ ਕਾਉਂਟੀ ਦੇ ਵੱਲੋਂ ਨੋਇਜ਼ ਨਾਲ ਸੰਬੰਧਿਤ ਜਿਹੜੇ ਲਾਅ ਆ ਉਹਨਾਂ ਦੇ ਵਿੱਚ ਸਖਤੀ ਕੀਤੀ ਗਈ ਹੈ। ਇਹਨਾਂ ਨੇ ਆਪਣੇ ਤੌਰ ਤੇ ਨਹੀਂ ਕੀਤੀ। ਮਲਟੀਪਲ ਕੰਪਲੇਂਟਸ ਇਹਨਾਂ ਨੂੰ ਸਾਲ 2024 ਦੇ ਵਿੱਚ ਆਈਆਂ ਤੇ 2025 ਦੇ ਸ਼ੁਰੂਆਤ ਦੇ ਵਿੱਚ ਵੀ ਇਹਨਾਂ ਕੰਪਲੇਂਟਾਂ ਦਾ ਜਿਹੜਾ ਸਿਲਸਿਲਾ ਬਦਸਤੂਰ ਜਾਰੀ ਰਿਹਾ। ਉਸ ਤੋਂ ਬਾਅਦ ਮਡੇਰਾ ਕਾਉਂਟੀ ਦੇ ਵੱਲੋਂ ਇਹਨਾਂ ਕੰਪਲੇਂਟਸ ਦਾ ਰਿਵਿਊ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਹੁਣ ਅੱਜ ਤੋਂ ਬਾਅਦ ਜਦੋਂ ਇਹ ਡਾਕਟਰ ਸਾਹਿਬ ਜਿਹੜੇ ਨਵੇਂ ਲਾਅ ਬਣਿਆ ਇਹ ਇਨੈਕਟ ਹੋ ਜਾਣਗੇ, ਉਸ ਤੋਂ ਬਾਅਦ ਹਾਇਰ ਫੀਸ ਚਾਰਜਸ ਲਗਾਏ ਜਾਣਗੇ, ਪੋਟੈਂਸ਼ੀਅਲ ਮਿਸਡਮੀਨਰ ਚਾਰਜਸ ਵੀ ਲਗਾਏ ਜਾਣਗੇ, ਮਤਲਬ ਕਿ ਜੁਰਮਾਨਾ ਵੀ ਪਏਗਾ, ਇਸ ਤੋਂ ਇਲਾਵਾ ਚਾਰਜਸ ਵੀ ਫੇਸ ਕਰਨੇ ਪੈਣਗੇ। ਜਿਹੜੇ ਵੀ ਲੋਕ ਰਾਤ ਨੂੰ ਲਾਊਡ ਨੋਇਜ਼ ਪਾਰਟੀਜ਼ ਦੇ ਵਿੱਚ ਹਿੱਸਾ ਲੈਣਗੇ ਜਾਂ ਪਾਰਟੀਜ਼ ਔਰਗਨਾਈਜ਼ ਕਰਨਗੇ, ਉਹਨਾਂ ਨੂੰ ਇਹ ਭਰਪਾਈ ਹੈ ਜਿਹੜੀ ਜੀ ਉਹ ਕਰਨੀ ਪਏਗੀ। ਮਡੇਰਾ ਕਾਉਂਟੀ ਦੇ ਬੋਰਡ ਆਫ ਸੁਪਰਵਾਈਜ਼ਰਸ ਦੇ ਵੱਲੋਂ ਇਹ ਜਿਹੜਾ ਨਿਊ ਸੈੱਟ ਆਫ ਲਾਜ਼ ਆ ਇਹਨੂੰ ਅਪਰੂਵ ਕਰ ਦਿੱਤਾ ਗਿਆ। ਇਹ ਐਫਰਟ ਹੈਗਾ ਆ ਸ਼ੈਰਿਫ ਆਫਿਸ ਦੇ ਨਾਲ ਮਿਲ ਕੇ ਜਿਹੜਾ ਗਰੋਇੰਗ ਇਸ਼ੂ ਆ ਲਾਊਡ ਪਾਰਟੀਜ਼ ਦਾ ਤੇ ਲਾਰਜ ਗੈਦਰਿੰਗਸ ਦਾ, ਉਹਨੂੰ ਕਰੈਕ ਡਾਊਨ ਕਰਨ ਦਾ ਇਹਨਾਂ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਉਸੇ ਦੇ ਤਹਿਤ ਬੋਰਡ ਆਫ ਸੁਪਰਵਾਈਜ਼ਰਸ ਦੇ ਵੱਲੋਂ ਇਹ ਲਾਜ਼ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਐਂਟੀ ਲਾਜ਼ ਦੇ ਤਹਿਤ ਕੋਡ ਐਨਫੋਰਸਮੈਂਟ ਦੇ ਵੱਲੋਂ ਡਾਕਟਰ ਸਾਹਿਬ 174 ਨੋਇਜ਼ ਕੰਪਲੇਂਟਸ ਰਿਵਿਊ ਕੀਤੀਆਂ ਗਈਆਂ। ਦੱਸਿਆ ਜਾ ਰਿਹਾ ਕਿ ਇਹ 174 ਕੰਪਲੇਂਟਸ ਆ ਜਿਹੜੀਆਂ 174 ਇਹ ਸਾਲ 2024 ਦੇ ਵਿੱਚ ਇਹਨਾਂ ਦੇ ਕੋਲੇ ਆਈਆਂ। ਸਾਲ 2023 ਦੇ ਵਿੱਚ ਸਿਰਫ 51 ਕੰਪਲੇਂਟਸ ਸੀਗੀਆਂ। ਸੋ ਸਿੱਧੇ ਤੌਰ ਤੇ 241% ਦਾ ਇਨਕਰੀਜ਼ ਦੇਖਣ ਨੂੰ ਮਿਲਿਆ। ਇਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਤਰੀਕੇ ਦੀਆਂ ਪਾਰਟੀਆਂ ਔਰਗਨਾਈਜ਼ ਕੀਤੀਆਂ ਗਈਆਂ ਸੀ। ਹਰ ਇੱਕ ਦੇ ਵਿੱਚ ਜਿਹੜੀ ਲਾਊਡ ਸਾਊਂਡ, ਲਾਊਡ ਨੋਇਜ਼ ਉਹ ਡਾਕਟਰ ਸਾਹਿਬ ਕਾਮਨ ਸੀਗੀ ਜੀ। ਮਡੇਰਾ ਦੇ ਰੈਜ਼ੀਡੈਂਟਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਰਾਤ ਨੂੰ ਕਈਆਂ ਨੇ ਆਪੋ ਆਪਣੇ ਕੰਮਕਾਰ ਕਰਨੇ ਹੁੰਦੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇੱਕ ਡਾਕਟਰ ਸਾਹਿਬ ਰੈਜ਼ੀਡੈਂਟ ਹੈ ਜੀ ਮਲੀਸਾ ਸੈਲੋਨ, ਉਹਨਾਂ ਨੇ 11 ਮਾਰਚ ਨੂੰ ਬੋਰਡ ਦੇ ਸਾਹਮਣੇ ਪੇਸ਼ ਹੋ ਕੇ ਇਹ ਗੱਲ ਕਹੀ ਕਿ ਉਹਨਾਂ ਦਾ ਕੰਮ ਰਾਤ ਦਾ ਆ, ਰਾਤ ਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅਜਿਹੇ ਦੇ ਵਿੱਚ ਇਹ ਸਮਝ ਨਹੀਂ ਆਉਂਦੀ ਕਿ ਮੈਂ ਆਪਣੀ ਜ਼ਿੰਦਗੀ ਕਿਸ ਤਰੀਕੇ ਨਾਲ ਜਿਉਵਾਂ, ਕੰਮ ਕਰਨ ਦੇ ਵਿੱਚ ਲਗਾਤਾਰ ਜਿਹੜੀ ਪ੍ਰੋਬਲਮ ਆ ਰਹੀ ਹੈ। ਕੁਛ ਰੈਜ਼ੀਡੈਂਟਸ ਦੇ ਵੱਲੋਂ ਡਾਕਟਰ ਸਾਹਿਬ ਇਹ ਵੀ ਕੰਪਲੇਂਟ ਕੀਤੀ ਗਈ ਕਿ ਕੁਛ ਅਨਅਫੀਸ਼ੀਅਲ ਗੈਦਰਿੰਗਸ ਕੀਤੀਆਂ ਜਾਂਦੀਆਂ, ਬਿਨਾਂ ਕਿਸੇ ਪ੍ਰਵਾਨਗੀ ਤੋਂ ਲਾਊਡ ਨੋਇਸਸ ਚਲਾਈਆਂ ਜਾਂਦੀਆਂ ਅਤੇ ਫਿਰ ਇਹ ਲੋਕ ਉੱਥੇ ਬੈਠ ਕੇ ਸ਼ਰਾਬਾਂ ਪੀਂਦੇ ਆ, ਦਾਰੂ ਪੀਣ ਤੋਂ ਬਾਅਦ 4 ਵੀਲਰਸ ਡਰਾਈਵ ਕਰਦੇ ਆ। ਈਵਨ ਇਹ ਵੀ ਕੰਪਲੇਂਟਸ ਕੀਤੀਆਂ ਗਈਆਂ ਕਿ ਹਵਾਈ ਫਾਇਰ ਤੱਕ ਵੀ ਕੀਤੇ ਜਾਂਦੇ ਆ, ਨਾ ਸਿਰਫ ਬਾਅਦ ਵਿੱਚ ਗੱਡੀਆਂ ਦੇ ਵਿੱਚ ਲਾਊਡ ਮਿਊਜ਼ਿਕ ਚਲਾਏ ਜਾਂਦੇ ਆ। ਜੀ ਡਾਕਟਰ ਸਾਹਿਬ, ਦੇਖੋ ਜੀ, ਚਲੋ ਇਹਦੀ ਸਖਤਾਈ ਤਾਂ ਜ਼ਰੂਰਤ ਸੀ। ਮੈਂ ਵੀ ਨਾ ਕਈ ਵਾਰੀ ਇਹ ਦੇਖਦਾ ਹੁੰਨਾ, ਚਲੋ ਆਪਣਾ ਕੰਮ ਆ ਇਸ ਰਿਲੇਟਡ ਹੈ ਨਾ, ਕਈ ਬੰਦੇ ਸ਼ੋਰ ਸ਼ਰਾਬਾ ਕਰਦੇ, ਸੜਕਾਂ ਛੁੜਕਾਂ 'ਤੇ ਜਾਂਦੇ, ਕਈ ਤਾਂ ਗਵਾਂਢੀ ਚੰਗੇ ਹੁੰਦੇ ਨੇ, ਸ਼ਿਕਾਇਤ ਕਰਦੇ, ਪਰ ਜਿਹੜੇ ਕਰ ਦਿੰਦੇ ਆ ਬਾਅਦ 'ਚ ਇੱਕ ਵਾਰੀ ਪੁਲਿਸ ਆਉਂਦੀ ਆ, ਉਹਨੂੰ ਇੱਕ ਵਾਰੀ ਠੰਡਾ ਠੁੰਡਾ ਪਿਆ ਕੇ ਅਤੇ ਰੋਟੀ ਰੱਟੀ ਪੁੱਛ ਲੈਂਦੇ ਆ ਅਤੇ ਪੁਲਿਸ ਵਾਲਾ ਜਾ ਵੜਦਾ ਜੀ। ਕਹਿੰਦੇ ਦੂਜੀ ਵਾਰੀ ਆ ਗਿਆ ਤਾਂ ਫਿਰ ਪੰਗਾ ਪੈ ਸਕਦਾ ਜੀ। ਅਤੇ ਇਹ ਜਿਹੜੇ ਪੰਗਾ, ਕਈ ਤਾਂ ਇਹ ਵੀ ਕਹਿੰਦੇ ਅਸੀਂ ਮੇਅਰ ਨੂੰ ਫੋਨ ਲਾ ਦਾਂਗੇ, ਪੀਤੀ ਪੁੱਤੀ ਹੁੰਦੀ 4 ਪੈੱਗ ਵੀ ਹੁਣ ਤੁਹਾਨੂੰ ਪਤਾ ਹੀ ਆ ਵੀ ਆਪਣੇ ਕਾਫੀ ਪੰਜਾਬੀ ਮੇਅਰ ਬਣ ਚੁੱਕੇ ਆ, ਉਦੋਂ ਇਹ ਵੀ ਗੱਲਬਾਤ ਕਰਦੇ ਆ। ਸੋ ਭਾਈ ਗੱਲਬਾਤ ਤਾਂ ਇਹ ਆ ਮੁੱਕਦੀ ਵੀ ਜਿਹੜਾ ਇਹ ਸ਼ੋਰ ਸ਼ਰਾਬਾ ਹੈਗਾ, ਇਹ ਸਾਰੀਆਂ ਗੱਲਾਂ ਬਾਤਾਂ ਹੈਗੀਆਂ, ਇਹ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ। ਹੁਣ ਆਪਾਂ ਇਕੱਲੇ ਵਿਆਹਾਂ ਦੀ ਗੱਲ ਨਹੀਂ ਕਰਦੇ ਜੀ, ਗੱਲ ਹੋਰ ਵੀ ਹੈਗੀ ਆ। ਲੋਕ ਪਾਰਟੀਆਂ ਪੂਟੀਆਂ ਜਿਵੇਂ ਮੁੰਡੇ ਸਪੀਕਰ ਲਾ ਕੇ ਸੜਕਾਂ 'ਤੇ ਫਿਰਦੇ ਰਹਿੰਦੇ ਆ, ਘੁਮਾਉਂਦੇ ਆ। ਸੋ ਇਹ ਜਿਹੜਾ ਕਲਚਰ ਆ, ਕਿਤੇ ਨਾ ਕਿਤੇ ਤਾਂ ਭਾਈ ਇਹਨੂੰ ਪੈਣੀ ਸੀਗੀ ਨਾ, ਉਹ ਨੱਥ ਤਾਂ ਪੈਣੀ ਸੀਗੀ। ਬਿਲਕੁਲ ਡਾਕਟਰ ਸਾਹਿਬ, ਇਹਦੇ ਵਿੱਚ ਮੈਨੂੰ ਲੱਗਦਾ ਜਿਹੜੀਆਂ ਬਹੁਤੀਆਂ ਕੰਪਲੇਂਟਸ ਆ ਜੀ ਉਹ ਵਿਆਹਾਂ ਨਾਲ ਰਿਲੇਟਡ ਨਹੀਂ ਹੈਗੀਆਂ। ਜ਼ਿਆਦਾਤਰ ਜਿਹੜੀਆਂ ਅਨਅਫੀਸ਼ੀਅਲ ਗੈਦਰਿੰਗਸ ਆ, ਬਿਨਾਂ ਵਜ੍ਹਾ ਸ਼ੋਰ ਸ਼ਰਾਬੇ ਕੀਤੇ ਜਾਂਦੇ ਆ, ਬਿਨਾਂ ਕਿਸੇ ਪਰਮਿਸ਼ਨ ਤੋਂ ਕਿਤੇ ਵੀ ਗੈਦਰਿੰਗ ਰੱਖ ਲਈ ਜਾਂਦੀ ਹੈ, ਬਿਨਾਂ ਕਿਸੇ ਪਰਮਿਸ਼ਨ ਤੋਂ ਕਿਸੇ ਵੀ ਟਾਈਮ ਜਿਹੜਾ ਲਾਊਡ ਮਿਊਜ਼ਿਕ ਚਲਾਇਆ ਜਾਂਦਾ, ਇਹ ਉਹਦੇ ਖਿਲਾਫ ਕੰਪਲੇਂਟਸ ਹੈਗੀਆਂ। ਇਹਦੇ ਵਿੱਚ ਸ਼ੈਰਿਫ ਆਫਿਸ ਦੇ ਵੱਲੋਂ ਵੀ ਇੱਕ ਗੱਲ ਕਹੀ ਗਈ ਹੈ ਕਿ ਬਹੁਤੀ ਵਾਰੀ ਕੀ ਹੁੰਦਾ ਕਿ ਕਿਸੇ ਨੂੰ ਜਦੋਂ ਬੰਦ ਕਰਾਉਣ ਜਾਂਦੇ ਆ ਤਾਂ ਪ੍ਰਾਈਵੇਟ ਪ੍ਰੋਪਰਟੀ ਦਾ ਹਵਾਲਾ ਦੇ ਕੇ
ਸ਼ੈਰਿਫ ਡਿਪਟੀਜ਼ ਦੇ ਨਾਲ ਵੀ ਉੱਥੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਪਰ ਇਹ ਗੱਲ ਦੱਸ ਦਈਏ, ਇਹ ਸਿਰਫ ਇੱਕ ਪਰਸੈਪਸ਼ਨ ਆ, ਇੱਥੇ ਕੋਈ ਪ੍ਰਾਈਵੇਟ ਪ੍ਰਾਪਰਟੀ ਦਾ ਜਿਹੜਾ ਮੈਟਰ ਹੈਗਾ ਉਹ ਚੀਜ਼ ਮੈਟਰ ਨਹੀਂ ਕਰਦੀ, ਉਹਨੇ ਚੀਜ਼ ਨੇ ਸਟੈਂਡ ਨਹੀਂ ਕਰਨਾ। ਜੇਕਰ ਤੁਸੀਂ ਕੋਈ ਵੀ ਲਾਅ ਆ, ਕੋਈ ਵੀ ਕਾਨੂੰਨ ਆ ਵਾਇਲੇਟ ਕਰ ਰਹੇ ਹੋ ਤਾਂ ਫਿਰ ਤੁਹਾਨੂੰ ਇਹ ਪਤਾ ਲੱਗੂਗਾ ਰਿਐਲਿਟੀ ਦੇ ਵਿੱਚ ਕਿ ਸ਼ੈਰਿਫ ਆਫਿਸ ਦੇ ਰਾਈਟਸ ਕੀ ਹੈ ਜੀ।